बिस्मिल्लाहिर्रहमानिर्रहीम, अस्सलाम वालेकुम मेरे प्यारे बहन जी। मेरे खुश रहो, बाद रहो, हमेशा हंसते मुस्कुराते रहो। अल्हम्दुलिल्लाह मैं बिल्कुल ठीक ठाक। उम्मीद करनी किन्ने साढ़े बहनों बसन बिल्कुल ठीक ठाक। खरीत तो से ताज इलाज देना शुरू करना, किचन दिया सारिया चीज़ां जेना इतने मुकम्मल करके जेना रख दित्तियां ने, पौने पुने जेना रख दिते ने, तो छाबे जेना अजे थोड़ी जेना उत्थे खुशक जेना और रहन बहर जेना सवेरा इतने मंजा पा के जेना सब्जी वो वाली जेना बना रही हैगी आते इतने जेना दूसरे बर्तन वगैरह सारे आम जेना दिखाए नहीं सी पिछले विलाग च। इतने जेना लून मिर्चा डब्बे वगैरह तो वो वाली जेना रखी है, इनके उत्ते जेना सालन पका के जेना रख दिता कर, फिर थलों जेना काली भी हुई ना सगली तो फिर जेना काली नहीं होया करेगी। इवें जेने के उत्ते इतने जेना शीट बची सी ना वो वाली जेना इस साइड पर पा दिती है, बिल्कुल जेना इतने बेहतरीन काम हो गया इस तरह जीड़ना हो गया। तो आ मैं सोच रही हूँ इस साइड नू इंज करके जेना इतने लै आवी किल वो वाले जेना मजबूत करके इस साइड इंज करके जेना ला देवगी, फिर इधरों जेना कोई चीज़ जेना सैडल जेना लंघे टप्पेगी बिल्कुल जेना नहीं। तो किचन जेना थले किचन ना आज शीट इंज लगता जिमें आई सिर्फ जेना इस वास्ते है, दूसरिया पीढ़ियाँ तो थले गैस वगैरह वाला चुल्हा जेना इतने जेना चक के लैके जेना आ गया, इतने जेना चीज़ा जेना रख दियाँ। सालन बनाना हो तो इतने जेना आराम सुकून ने बना लिया, जो बहर बनाना हो तो बहर जेना उत्थे चुल्हे ते बना लिया। इतने जेना किसी टाइम बंदा जेना जल्दी आँदी ना फिर जेना बंदा गैस ते बना लेंदा, या कोई मेहमान आंदा चाय वगैरह जेना बनानी होवे ना आराम सुकून ने बंदा जेना बना। हाँ जी, तो इतने विलाग बना ही रही सी बैक साइड तो जेना सवेरा आ गई आई तां दी बार जेना जल्दी जल्दी ना कैमरा जेना बंद किया, चलो उत्थे थोड़ी जेना विलाग काट लवेंगे। इतने जेना सवेरा मसाला जेना माशाल जेना बना रही हैगी आ, तो हांडी रोटी जेना बना लवेगी। तो मैं हूँ जल्दी जल्दी ना चलनी हाँ चल के जेना जेब अली दे टेस्ट वगैरह जेना वो वाले जेना करा लें, तो आपे जेना छोटिया वड्डिया रोटियां जेना बना लेंदियां, क्योंकि शाम नूं जेना सवेरा रूह ने रोटी हांडी जेना बनाई सी तो हुण वी उन्हां ने बनानी हैगी आ। तो वापसी वक्त की पकाया गया भी आ इंशाल्लाह दे बहन भाइयों नाल नाल जेना शेयर करांगे। दूसरे छाबे जेना उत्थे रखे होने क्योंकि खुशक होण जाड़ू ला के उस तो बाद फिर जेना सुकणे पा दित्ते ने अगे जेना अंदर चक के जेना रख दित्ता। मम्मा सैन जल्दी करो तैयार हो ते सवेरा जेना ला लो, क्योंकि अंडे वाला जेना इतने ही आया भाई मम्मा सैन जेना पूछा इंटा लग जा की करिए जेना सवेरा और बेचारिया जेना खड़िया रह जाने ने जेना सैडल जेना जान लगी करिए हूँ जेना सब्जी जेना चुकन जा रही है मसाला जेना वो वाला जेना काट लिया सो। हाँ जी, तस्सी जेना जान की कर ली है तैयारी क्योंकि जेना जल्दी जल्दी ना जाने फिर जेना वापस ही आना दुकान जेना खुली पिया जेब अली ने जेना चढ़ा लिया क्योंकि जा फिर जेना दुकान पर बैठेगा। चल सोने लन याद करके चढ़ा लेंदा चल। हाँ जी, शहरों जेना हो के वापस जेना आ गया क्योंकि जेना रिपोर्ट मिली सी चार बजे तो असि जेना घरे आ गया रिपोर्ट बाजी तू मट्टी तो नहीं खांदा इना पीला रंग है कमजोर है मैं मिट्टी तो बिलकुल जेना कोई नहीं खांदा है उंज कोई चीज जेना खांदा पींदा नहीं है। तो मैं जेना सवेरा उन्हां दा जेना शलवारां दा कपड़ा उत्थे जेना नजदीक शलवार दूसरा दुकान हैगी सी ਜਿਹੜਾ ਲੈ ਆਉਂਦਾ ਸੀ ਨਾ ਇਕੱਠਾ ਸੂਟ ਉਹਨਾਂ ਨੇ ਫਿਰ ਥੱਲੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਵੀ ਬਾਜੀ ਨੇ ਕਿਹਾ ਕਿ ਸਲਵਾਰਾਂ ਦਾ ਕੱਪੜਾ ਲੈ ਲਓ
ਹਾਂਜੀ ਤੇ ਬਾਜੀ ਹੋਰਾਂ ਲਗਾਈ ਹੋਈ ਸੀ ਕੱਪੜੇ ਜਿਹਨਾਂ ਲੈਣ ਵਾਸਤੇ ਆ ਸਲਵਾਰ ਜਿਹਨਾਂ ਅੱਗੇ ਲੈ ਆਈ ਸੀ ਮੈਂ ਹੁਣ ਜਿਹਨਾਂ ਮੁਕੰਮਲ ਸੂਟ ਆ ਤੇ ਬਹਿਣ ਪਈਆਂ ਜਿਹਨਾਂ ਦਿਖਾਵਾਂਗੇ ਪਹਿਲਾਂ ਜਿਹਨਾਂ ਸਾਰੇ ਬਾਹਰ ਕੱਢ ਕੇ ਜਿਹਨਾਂ ਰੱਖ ਲੈਂਦੇ ਹਾਂ ਫਿਰ ਆ ਤੇ ਬਹਿਣ ਪਈਆਂ ਜਿਹਨਾਂ ਦਿਖਾਉਂਦੇ ਹਾਂ ਸਭ ਤੋਂ ਪਹਿਲਾਂ ਜਿਹਨਾਂ ਆਹ ਦਿਖਾਉਂਦੇ ਹਾਂ ਫਰੋਕ ਜਿਹਨਾਂ ਵੀ ਬੜੀ ਪਿਆਰੀ ਜਿਹਨਾਂ ਬਣੀ ਆਹ ਜਿਹਨਾਂ ਸਲਵਾਰ ਬਣੀ ਆ ਇਸ ਤਰ੍ਹਾਂ ਕਰਕੇ ਥੱਲੇ ਜਿਹਨਾਂ ਦੋ ਸਾਰਾ ਆਹ ਲੈਸ ਲਾਈ ਆ ਮੈਚਿੰਗ ਜਿਹਨਾਂ ਇਹਦੇ ਨਾਲ ਜਿਹਨਾਂ ਬਾਜੀ ਹੋਰਾਂ ਜਿਹਨਾਂ ਕੀਤੀ ਆ ਇਸ ਤਰ੍ਹਾਂ ਕਰਕੇ ਆਹ ਜਿਹਨਾਂ ਫਰੋਕ ਸਿਲਾਈ ਹੋ ਕੇ ਜਿਹਨਾਂ ਆਉਂਦੀ ਆ ਇਸ ਤਰ੍ਹਾਂ ਕਰਕੇ ਅਜੇ ਥੋੜ੍ਹੀ ਇੱਥੇ ਬਾਜੀ ਦੀ ਕਹਿ ਰਹੇ ਨੇ ਅਗਰ ਜਿਹਨਾਂ ਬੱਚਿਆਂ ਤੋਂ ਪੁੱਛ ਲਵੇ ਅਗਰ ਇੱਥੇ ਜਿਹਨਾਂ ਕੋਈ ਡਿਜ਼ਾਇਨ ਵਗੈਰਾ ਜਿਹਨਾਂ ਲਾਉਣਾ ਉਹਨੇ ਦੂਸਰੇ ਮੋਤੀ ਲਾਉਣੇ ਉਹਨੇ ਜਾਂ ਬਟਨ ਲਾਉਣੇ ਉਹਨੇ ਉਹ ਆ ਜਿਹਨਾਂ ਇੱਥੇ ਆਪਦਾ ਜਿਹਨਾਂ ਆਪ ਹੀ ਬੰਦਾ ਲਾ ਸਕਦਾ ਨਹੀਂ ਤੁਸੀਂ ਮੇਰੇ ਲੈ ਕੇ ਆ ਜਾਵੇ ਆ ਜਿਸ ਤਰ੍ਹਾਂ ਫਿਰ ਜਿਹਨਾਂ ਲਾਉਣੇ ਹੋਏ ਇੱਥੇ ਜਿਹਨਾਂ ਇੰਨੀ ਤਿੱਕਰ ਜਿਹਨਾਂ ਬੰਦਾ ਲਾ ਜ਼ਿਆਦਾ ਨਹੀਂ ਲਾਉਣੇ ਸਿਰਫ ਇੰਨੇ ਜਿਹਨਾਂ ਉਹ ਵਾਲ ਲਾ ਲਵੇ ਸਿਰਫ ਤਿੰਨ ਹੋ ਜਾਣਾ ਇੱਕ ਇਹ ਸਾਈਡ 'ਤੇ ਦੇਖ ਕੇ ਇੱਥੇ ਦੇਖ ਜਿਹਨਾਂ ਇੱਥੇ ਤਿੰਨ ਹੋ ਜਾਣਾ ਉਹ ਜਿਹਨਾਂ ਪਿਆਰੇ ਲੱਗਣਗੇ ਮੈਂ ਚੱਲ ਠੀਕ ਹੋ ਗਿਆ ਸਵੇਰਾ ਰੂਪ ਜਿਹਨਾਂ ਪੁੱਛ ਲਵਾਂਗੀ ਫਿਰ ਜਿਹਨਾਂ ਆ ਯਾਰ ਥੱਲੇ ਜਿਹਨਾਂ ਸ਼ਮੀਜ਼ ਹੈਗੀ ਆ ਇਹਨਾਂ ਦੋਵਾਂ ਸੂਟਾਂ ਦੇ ਥੱਲੇ ਜਿਹਨਾਂ ਇੱਕੋ ਸ਼ਮੀਜ਼ ਹੈਗੀ ਆ ਸਵੇਰਾ ਰੂਪ ਜਿਹਨਾਂ ਰਲ ਕੇ ਜਿਹਨਾਂ ਪਾ ਲਈ ਕਰਨ ਦੀ ਆਹ ਜਿਹਨਾਂ ਸ਼ਮੀਜ਼ ਦਾ ਕੱਪੜਾ ਹੈਗਾ ਆਹ ਜਿਹਨਾਂ ਇਹ ਆਹ ਜਿਹਨਾਂ ਸਵੇਰਾ ਸੂਟ ਦਿਖਾਇਆ ਦੂਸਰਾ ਹੀ ਸਵੇਰਾ ਦਾ ਹੀ ਦਿਖਾਉਂਦੀ ਹਾਂ ਫਿਰ ਅਰੂਪ ਫਾਤਮਾ ਦਿਖਾਵਾਂਗੀ ਆਹ ਜਿਹਨਾਂ ਸਲਵਾਰ ਤੋਂ ਪਹਿਲਾਂ ਹੀ ਆਹ ਬਹਿਣ ਪਈਆਂ ਜਿਹਨਾਂ ਦਿਖਾਈ ਹੋਈ ਆ ਅਤੇ ਕਮੀਜ਼ ਜਿਹਨਾਂ ਅੱਜ ਸਿਲਾਈ ਹੋ ਕੇ ਆਈ ਆ ਇਸ ਤਰ੍ਹਾਂ ਕਰਕੇ ਆਹ ਜਿਹਨਾਂ ਬਾਜੂ ਬਿਲਕੁਲ ਸਲਵਾਰ ਇਸ ਤਰ੍ਹਾਂ ਕਰਕੇ ਮੈਂ ਕਿੱਦਾਂ ਸਾਰੇ ਬਹਿਣਾ ਬਿਨ ਕਿਹਾ ਸੀ ਨਾ ਜਦੋਂ ਜਿਹਨਾਂ ਮੁਕੰਮਲ ਸਿਲਾਈ ਹੋ ਕੇ ਆਉਣਗੇ ਉਦੋਂ ਯਾਦ ਬਹਿਣ ਬਈਆਂ ਜਿਹੜੇ ਨਾਲ ਨਾਲ ਜਿਹਨਾਂ ਸ਼ੇਅਰ ਕਰਾਂਗੇ ਇਸ ਤਰ੍ਹਾਂ ਕਰਕੇ ਅਤੇ ਸਲਵਾਰ ਹੀ ਉਹ ਥੱਲੇ ਜਿਹਨਾਂ ਆਹ ਜਿਹਨਾਂ ਮੈਚ ਹੋ ਗਿਆ ਬਿਲਕੁਲ ਇਸ ਤਰ੍ਹਾਂ ਜਿਹਨਾਂ ਡਿਜ਼ਾਇਨ ਵਿੱਚ ਇਹ ਆਹ ਹੋ ਗਏ ਦੋ ਸਵੇਰਾ ਦੇ ਅਜੇ ਜਿਹਨਾਂ ਇਹਨਾਂ ਦੂਸਰੇ ਜਿਵੇਂ ਹੀ ਸਿਲਾਈ ਉਹ ਵੀ ਸੂਟ ਹੋ ਕੇ ਆਇਆ ਨਾ ਇਨਸ਼ਾਲਾ ਉਹ ਵੀ ਯਾਦ ਬਹਿਣ ਬਈਆਂ ਨਾਲ ਨਾਲ ਜਿਹਨਾਂ ਸ਼ੇਅਰ ਕਰਾਂਗੇ ਅਤੇ ਆਹ ਸਲਵਾਰ ਜਿਹਨਾਂ ਦੂਸਰਾ ਅਰੂਜ ਫਾਤਮਾ ਦੀ ਆ ਕੇ ਥੱਲੇ ਜਿਹਨਾਂ ਪਜਾਮਾ ਉਹ ਵਾਲਾ ਬਾਜੀ ਹੋਰਾਂ ਜਿਹਨਾਂ ਸਿਲਾਈ ਕੀਤਾ ਹੈਗਾ ਅਤੇ ਆਹ ਯਾਦ ਦੀ ਫਰੋਕ ਜਿਹਨਾਂ ਅਰੂਜ ਫਾਤਮਾ ਨੇ ਅਰੂਜ ਫਾਤਮਾ ਦਾ ਗਲਾ ਜਿਹਨਾਂ ਮੈਨੂੰ ਜ਼ਿਆਦਾ ਜਿਹਨਾਂ ਪਿਆਰਾ ਲੱਗਾ ਕੁਛ ਇਸ ਤਰ੍ਹਾਂ ਬਣਿਆ ਹੋਇਆ ਡਿਜ਼ਾਇਨ ਵਗੈਰਾ ਬਣਾ ਕੇ ਨੇ ਸੈਟਲ ਜਿਹਨਾਂ ਲਾ ਕੇ ਬਾਜੀ ਹੋਰਾਂ ਨੇ ਅਤੇ ਆਹ ਨੇ ਬਾਜੂ ਅਤੇ ਇਸ ਤਰ੍ਹਾਂ ਜਿਹਨਾਂ ਕਿਉਂਕਿ ਅਜੇ ਤੁਹਾਡੇ ਜਿਹੜਾ ਇਸਤਰੀ ਬਾਜੀ ਹੋਰਾਂ ਨੇ ਕਹੀ ਫੇਰ ਕੇ ਮੈਂ ਦੇਵਾਂ ਮੈਂ ਕਹਿੰਦੀ ਅਸੀਂ ਜਿਹੜਾ ਫੇਰ ਨਹੀਂ ਸਾਂ ਅਤੇ ਮੈਨੂੰ ਜਿਹੜਾ ਜਲਦੀ ਹੈਗੀ ਮੈਂ ਇਲਾਜ ਹੀ ਬਣਾਉਣਾ ਨਾਲ ਜਿਹੜਾ ਜੇਬ ਅਲੀ ਨੂੰ ਜੱਕ ਜਿਹੜਾ ਟੀਕਾ ਵੀ ਲਵਾਉਣਾ ਹੈਗਾ ਕਿਉਂਕਿ ਬਾਈ ਡਾਕਟਰ ਨੇ ਕਿਹਾ ਸੀ ਵੀ ਟੀਕਾ ਜੇ ਤੁਸੀਂ ਆ ਕੇ ਜਿਹੜਾ ਬਾਹਰ ਲਾਜ਼ਮੀ ਲਵਾਉਣਾ ਹੈਗਾ ਮੈਂ ਕਿਹਾ ਚੱਲ ਕੇ ਜਿਹੜਾ ਜੇਬ ਅਲੀ ਨੂੰ ਜਿਹੜਾ ਲਵਾਇਆ ਹੋਵੇ ਇਸ ਤਰ੍ਹਾਂ ਕਰਕੇ ਇਹਦੇ ਨਾਲ ਜਿਹੜਾ ਮੈਚ ਹੋਈ ਹੋਈ ਆ ਥੱਲੇ ਆਈ ਜਿਹੜਾ ਦੋਰੀ ਬਾਜੀ ਹੋਰਾਂ ਜਿਹੜਾ ਕੀਤੀ ਆ ਆਹ ਜਿਹੜਾ ਬਾਜੀ ਹੋਰਾਂ ਨੂੰ ਬੜਾ ਜਿਹੜਾ ਪਸੰਦ ਆਇਆ ਸੂਟ ਇਹ ਵੀ ਜਿਹੜਾ ਥੱਲੇ ਜਿਹੜਾ ਬਾਜੀ ਹੋਰਾਂ ਨੇ ਪਜਾਮਾ ਬਣਾਇਆ ਇਸ ਤਰ੍ਹਾਂ ਕਰਕੇ ਇਹ ਅਰੂਜ ਫਾਤਮਾ ਦਾ ਹੈਗਾ ਅਤੇ ਆਹ ਜਿਹੜਾ ਫਰੋਕ ਬਣਾਈ ਆ ਫਰੋਕ ਜਿਹੜਾ ਕਾਫੀ ਪਿਆਰੀ ਜਿਹੜਾ ਬਣੀ ਆ ਇਸ ਤਰ੍ਹਾਂ ਕਰਕੇ ਕਿਉਂ ਕਾਫੀ ਸਾਰੇ ਬਹਿਣਾ ਬਈਆਂ ਦੇ ਕਮੈਂਟ ਹੀ ਹੈਗੇ ਸੀ
ਬਾਜੀ ਅਰੂਜ ਫਾਤਮਾ ਨੂੰ ਦੇਣਾ, ਫਿਰ ਉਹ ਬਣਾ ਕੇ ਜੇੜਨਾ ਦੇਣੀਆਂ, ਆਹ ਵਾਲੇ ਜੇੜਨਾ ਬਾਜ਼ੂ ਆ ਗਏ ਇੱਥੇ, ਇਸ ਤਰ੍ਹਾਂ ਕਰਕੇ ਇੰਝ ਕਰਕੇ ਇਸ ਕਢਾਈ ਨਾਲ ਜੇੜਨਾ ਆਹ ਵਾਲੇ ਬਾਜ਼ੂ ਜੇੜਨਾ ਮੈਚ ਕਰਦੇ ਹੈਗੇ ਨੇ, ਅਤੇ ਆਹ ਵਾਲੇ ਜੇੜਨਾ ਇਹ ਵੀ ਬਿਲਕੁਲ ਜੇੜਨੇ ਦੇ ਨਾਲ ਜੇੜਨਾ ਸੇਮ ਰਲ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਜੇੜਨਾ ਇਹ ਵਾਲੇ ਸ਼ਰੋਕ ਜੇੜਨਾ ਅਰੂਜ ਫਾਤਮਾ, ਕਿਉਂਕਿ ਡੋਰੀ ਥੱਲੇ ਨਹੀਂ ਲਵਾਈ ਹੈਗੀ ਹੈ, ਕਿਉਂਕਿ ਆਹ ਵਾਲਾ ਹੈਗਾ ਸੀ, ਮੈਂ ਕਿ ਚੱਲ ਜੇੜਨਾ ਡੋਰੀ ਰਹਿਣ ਦੀ ਪਿਆਰ, ਇਸ ਤਰ੍ਹਾਂ ਕਰਕੇ ਜੇੜਨਾ ਸਹੀ ਹੈ। ਇਸ ਤਰ੍ਹਾਂ ਕਰਕੇ ਅਗਰ ਅਰੂਜ ਫਾਤਮਾ ਨੇ ਇੱਥੇ ਜੇੜਨਾ ਲਾਉਣਾ ਹੋਇਆ ਨਾ ਦੂਸਰੇ ਉੱਤੇ ਬਟਨ ਜਾਂ ਕੋਈ ਚੀਜ਼, ਤਾਂ ਉਹ ਜੇੜਨਾ ਬਾਜੀ ਹੋਰੀ ਕਹਿ ਰਹੇ ਲਵਾ ਨਹੀਂ, ਅਤੇ ਇਵੇਂ ਜੇੜਨਾ ਸਾਦਾ ਹੱਥ ਜੇੜਨਾ ਜ਼ਿਆਦਾ ਪਿਆਰਾ ਜੇੜਨਾ ਲੱਗ ਰਿਹਾ। ਆਹ ਹੈ ਜੇ ਤੁਹਾਡੇ ਜੇੜਨਾ ਕੱਪੜੇ ਸਿਲਾਈ ਹੋਏ ਨੇ, ਅਤੇ ਹੈ ਜੇ ਤੁਹਾਡੇ ਸਮਝ ਲਓ ਜੇੜਨਾ 4-5 ਦਿਨ ਪਏ ਨੇ, ਅਤੇ ਉਨੀ ਦੇਰ ਕੀ ਕਰ, ਇਨਸ਼ਾਲਾ ਇਨਸ਼ਾਲਾ ਦੂਸਰੇ ਸੂਟ ਜਿੰਨੇ ਕਿ ਹੈਗੇ ਨੇ ਨਾ ਉਹ ਮੁਕੰਮਲ ਹੋ ਕੇ ਜੇੜਨਾ ਆ ਜਾ ਸੇ ਯਾਦ ਬਹਿਣਾ ਪੈ ਗਿਆ ਜੇੜਨਾ ਸ਼ੇਅਰ ਕਰਾਂਗੇ। ਜੇਬ ਲਿਖੀ ਸਿਮ ਪੀ ਦਿਖਾ ਲੈਂਦੀ ਹਾਂ, ਜੇਬ ਵਾਲੀ ਸਮੁੰਦ ਜੇੜਨਾ ਸਿਰ ਨੂੰ ਹੀ ਦਰਦ ਆਉਂਦੀ ਆ, ਅਤੇ ਨਾਲ ਦੇ ਨਾਲ ਜੇੜਨਾ ਬੁਖਾਰ ਇਹ ਨਹੀਂ ਲੈ ਰਿਹਾ। ਰਾਤ ਨੂੰ ਹੋਇਆ ਸੀ, ਲੇਕਿਨ ਅੱਗੇ ਨਾਲ ਕਾਫੀ ਸਾਰਾ ਕੰਮ ਹੋਇਆ, ਕਿਉਂਕਿ ਅੱਗੇ ਜੇੜਨਾ ਬਹੁਤ ਜ਼ਿਆਦਾ ਜੇੜਨਾ ਤੇਜ਼ ਜੇਬ ਵਾਲੀ ਜੇੜਨਾ ਬੁਖਾਰ ਆਉਂਦਾ। ਅੱਲਾ ਪਾਕ ਦਾ ਸ਼ੁਕਰ ਆ, ਰਾਤ ਦੀ ਥੋੜ੍ਹੀ ਬਹੁਤੀ ਤਬੀਅਤ ਜੇੜਨਾ ਜੇਬ ਵਾਲੀ ਜੀ ਠੀਕ ਆ। ਜਿਵੇਂ ਹੁਣ ਜੇੜਨਾ ਜਿਸ ਤਰ੍ਹਾਂ ਬਾਈ ਦੂਸਰਾ ਰਿਪੋਰਟਾਂ ਕਰਾਉਣ ਵਾਸਤੇ ਦਿੱਤਾ ਨਾ, ਉਹ ਵਾਲੇ ਆਉਂਦੀਆਂ ਨਾ, ਅਤੇ ਫਿਰ ਬਾਈ ਚੈੱਕ ਕਰਾ ਕੇ ਫਿਰ ਜਿਵੇਂ ਹੀ ਹੋਇਆ ਸਾਹੀਵਾਲ ਹੋਇਆ, ਜਿਸ ਤਰ੍ਹਾਂ ਵੀ ਹੋਇਆ, ਚੱਲ ਕੇ ਜੇੜਨਾ ਜੇਬ ਵਾਲੀ ਜੇੜਨਾ ਦਵਾਈ ਜੇੜਨਾ ਬਾਹਰ ਲਾਜ਼ਮੀ ਲਵਾਂਗੀ, ਹੋਰ ਕੰਮ ਚਾਹੇ ਹੋਵੇ ਜਾਂ ਨਾ ਹੋਵੇ, ਅਤੇ ਇਹ ਵਾਲਾ ਕੰਮ ਤੋਂ ਬਾਹਰ ਲਾਜ਼ਮੀ ਕਰਨਾ। ਇਹਨਾਂ ਦੀ ਸਿਲਾਈ ਵਗੈਰਾ ਵੀ ਦੇਣੀ ਹੈਗੀ, ਇਹਨਾਂ ਦੀਆਂ ਡੋਰੀਆਂ ਵਗੈਰਾ ਜੇੜਨਾ ਲੱਗੀਆਂ ਨੇ, ਇਹਨਾਂ ਦੇ ਪੈਸੇ ਦੇਣੇ ਹੈਗੇ ਨੇ। ਇਹ ਸ਼ੁਕਰ ਹੈਗਾ, ਚਲੋ ਜੇੜਨਾ ਘਰ ਕੱਪੜਾ ਪਿਆ ਸੀ, ਅਤੇ ਇਹ ਵਾਲੀ ਜੇੜਨਾ ਸਿਲਾਈ ਹੋ ਗਈ, ਇਹ ਵਾਲਾ ਸਮਾਂ ਵਕਤ ਜੇੜਨਾ ਟੱਪ ਜਾਵੇਗਾ। ਅੱਛਾ ਬੱਚਿਆਂ ਨੇ, ਕਿਉਂਕਿ ਸਾਰਿਆਂ ਨੇ ਇੰਨੇ ਇੰਨੇ ਮਹਿੰਗੇ ਮਹਿੰਗੇ ਸੂਟ ਜੇੜਨਾ ਲਏ ਨੇ, 4-4, 5-5 ਸਾਰੇ ਜਿੰਨੇ ਕੀ ਹੈਗੇ ਨੇ ਫੈਮਲੀਆਂ ਦੇ, ਸਭ ਨੇ ਲਏ ਨੇ, ਕਿਰਨ ਨੇ, ਕਿਰਨ ਦੀ ਅੰਮੀ ਨੇ, ਸਾਰੇ ਜਿੰਨੀਆਂ ਕਹਿੰਦੇ ਨੇ ਸਾਰੀਆਂ ਛੋਰੀਆਂ, ਅਤੇ ਮੈਂ ਆਖਿਆ ਚਲ ਜੇੜਨਾ ਆਹ ਦੇ ਹੁਣ ਘਰੋਂ ਕੱਢ ਕੇ ਜੇੜਨਾ ਇਹ ਵਾਲੀ ਜੇੜਨਾ ਸਿਲਾਈ ਕਰਾ ਲੈਂਦੇ ਹਾਂ, ਅਤੇ ਫਿਰ ਕਦੇ ਕੋਈ ਮੌਕਾ ਮਿਲਿਆ ਤਾਂ ਇਨਸ਼ਾਲਾ ਤੁਹਾਨੂੰ ਹੀ ਜੇੜਨਾ। ਜਿਸ ਤਰ੍ਹਾਂ ਉਹਨਾਂ ਨੇ ਲੈਣਾ, ਉਹਨਾਂ ਸਮਾਂ ਨੂੰ ਫੈਂਸੀ ਸੂਟ ਲਏ ਨੇ, ਬੜੀਆਂ ਹੋਈਆਂ ਕਾਫੀ ਪਿਆਰੀਆਂ ਪਿਆਰੀਆਂ ਫਿਰੋਕਾਂ, ਲੇਕਿਨ ਸਾਡੀਆਂ ਫਿਰੋਕਾਂ ਇਹ ਵਾਲੀਆਂ ਜੇੜਨਾ ਗਾਰ ਦੀਆਂ ਹੈਗੀਆਂ ਨੇ, ਇਹ ਵਾਲੀਆਂ ਉਹਨਾਂ ਤੋਂ ਪਿਆਰੀਆਂ ਨੇ, ਆਦੀ ਬੇਟੀ ਨੂੰ ਕਿਹਾ ਜੇੜਨਾ ਇਹ ਵਾਲੀਆਂ ਜੇੜਨਾ ਪਾ ਲਿਆ, ਅਤੇ ਇਹ ਵਾਲੀਆਂ ਚਾਹ ਕੇ ਜੇੜਨਾ, ਅਤੇ ਇਸਤਰੀ ਕਰਕੇ ਅਗਰ ਧੋ ਲਓ, ਮੈਂ ਤੁਹਾਨੂੰ ਥੋੜ੍ਹੀ ਸਾਰਾ ਪਾ ਕੇ, ਅਤੇ ਧੋ ਕੇ ਤੋਂ ਉਸ ਬਾਅਦ ਜੇ ਇਸਤਰੀ ਕਰ ਲਿਓ, ਕਿਉਂਕਿ ਬਾਜੀ ਹੋਰਾਂ ਦਾ ਕੱਚਾ ਹੈਗਾ ਫਰਜ਼ 'ਤੇ ਜੇੜਨਾ, ਬਾਜੀ ਹੋਰਾਂ ਦਾ ਲੱਗਾ ਕੋਈ ਨਹੀਂ, ਲੇਕਿਨ ਚਟਾਈ ਫਿਰ ਵੀ ਪਾਉਂਦੀ ਆ, ਫਿਰ ਵੀ ਮੈਂ ਕਿ ਚੱਲ ਜੇੜਨਾ ਸਾਫ਼ ਹੋ ਜਾਣਗੇ, ਇੱਕ ਵਾਰ ਗੱਟਾ ਮਿੱਟੀ ਜੇੜਨਾ ਨਿਕਲ ਜਾਵੇਗਾ, ਫਿਰ ਤੁਸੀਂ ਜੇੜਨਾ ਇਸਤਰੀ ਕਰਕੇ ਅਤੇ ਨਾਲ ਜੇੜਨਾ ਰੱਖ ਲਿਆ। ਔਰ ਜਿੰਨਾ ਇੱਥੇ ਜੇਬ ਵਾਲੀ ਨੂੰ ਲੈ ਕੇ ਆਇਆ, ਅਤੇ ਚਾਚੂ ਡਾਕਟਰ ਜਿੰਨਾ ਹਾਂ ਕਹਿ ਰਹੇ ਨਾ, ਹਾਂਜੀ ਹਾਂਜੀ, ਅਸੀਂ ਜੇੜਨਾ ਬਾਈ ਡਾਕਟਰ ਕੋਲ ਹੋ ਕੇ ਜੇੜਨਾ, ਤੋਂ ਉਸ ਤੋਂ ਬਾਅਦ ਸਮਝ ਲਓ ਜਿਸ ਤਰ੍ਹਾਂ ਬਾਈ ਡਾਕਟਰ ਨੇ ਸਮਝ ਲਓ ਕਾਫੀ ਟਾਈਮ ਜਿੰਨਾ ਲੱਗ ਗਿਆ ਸੀ, ਜਿੰਨਾ ਰਿਪੋਰਟ ਜਿੰਨਾ ਉਹ ਲੈਣ ਗਏ ਸੀ, ਲੇਕਿਨ ਜੇੜਨਾ ਰਿਪੋਰਟ ਨਹੀਂ ਮਿਲੀ ਹੈਗੀ, ਉਸ ਤਰ੍ਹਾਂ ਨਹੀਂ ਮਿਲੀ ਹੈਗੀ, ਬਾਈ ਨੇ ਕਿਹਾ ਹੈਗਾ ਵੀ ਜੇੜਨਾ 5 ਵਜੇ ਆਉਣੀ ਹੈਗੀ ਰਿਪੋਰਟ, ਅਸਾਂ ਕਿਹਾ ਵੀ ਜੇੜਨਾ ਫਿਰ ਸ਼ਾਮ ਨੂੰ ਇੱਥੇ ਜੇੜਨਾ ਰਸਤਾ ਉਸੇ ਤਰੀਕੇ ਹੀ ਹੈਗਾ, ਅੰਮਾ ਸਾਹਿਬ ਕਿਹਾ ਆਪਾਂ ਕੋਲ ਹਾਂ ਬਿਲਕੁਲ ਜਿੰਨਾ, ਉਹਨਾਂ ਨੇ ਫਿਰ ਆਪਣਾ ਜੇੜਨਾ ਲੰਬਰ ਦੇ ਆਇਆ, ਅਤੇ ਉਹਨਾਂ ਨੇ ਕਿਹਾ ਹੈਗਾ ਵੀ ਤੁਹਾਨੂੰ ਜੇੜਨਾ ਵਟਸਐਪ 'ਤੇ ਅਸੀਂ ਜੇੜਨਾ ਸੈਂਡ ਕਰ ਦੇਵਾਂਗੇ, ਅਤੇ ਬਾਈ ਡਾਕਟਰ ਨੇ ਤਾਂ ਉਹ ਕਹਿੰਦਾ ਉਹਦੀ ਬਿਲਕੁਲ ਗੱਲ ਸਹੀ ਹੈ, ਉਹਨੇ ਕਿਹਾ ਵੀ ਮੈਂ ਆਪਣਾ ਜੇੜਨਾ ਪੈਸੇ ਬਣਾਈ ਰੱਖਾਂ ਜਾਂ ਮੈਂ ਤੁਹਾਨੂੰ ਕੋਈ ਲਾਰਾ ਲਾਵਾਂ ਵੀ ਜੇੜਨਾ ਠੀਕ ਹੋ ਜਾ ਸੀ, ਤੁਸੀਂ ਇਹਨੂੰ ਇੱਕ ਵਾਰ ਜੇੜਨਾ ਸ਼ਹਿਰ 'ਚ ਜੇੜਨਾ ਦਿਖਾਓ, ਜਿਹੜਾ ਛਾਤੀ ਦਾ ਹੈਗਾ
ਤੇ ਬਗਲਮ ਦਾ ਹੈਗਾ ਕਿਉਂਕਿ ਜ਼ੇਬਰੀਨ ਜ਼ਿਆਦਾ ਜਿਹੜਾ ਛਾਤੀ ਤੇ ਬਗਲਮ ਬੜੀ ਖੜੋਤੀ ਆ ਤੇ ਨਾਲ ਦੇ ਨਾਲ ਜਿਹੜਾ ਬੁਖਾਰ ਉਹ ਵਾਲੇ ਸਮੂਹ ਨੂੰ ਤਬਦੀਲ ਹਾਂ ਬੁਖਾਰ ਹੁੰਦਾ ਨਹੀਂ ਲੈ ਰਿਹਾ ਹੁੰਦਾ ਸਮੂਹ ਨੂੰ ਮਹੀਨਾ ਡੇਢ ਹੋਇਆ ਕੋ ਤਾਂ ਜਿਸ ਤਰ੍ਹਾਂ ਤੁਹਾਨੂੰ ਪੈਣਾ ਬਈ ਇਹਨੂੰ ਪਤਾ ਹੈਗਾ ਬਿਲਕੁਲ ਜਿਹੜਾ ਬੁਖਾਰ ਹੁੰਦਾ ਉਤੇਰ ਹੀ ਨਹੀਂ ਰਿਹਾ ਤੇ ਨਾ ਹੀ ਜਿਹੜਾ ਲੈ ਰਿਹਾ ਹੈਗਾ ਤੇ ਹੁਣ ਸਮੂਹ ਨੂੰ ਛਾਤੀ ਦਾ ਮਸਲਾ ਬਣਿਆ ਕੋ ਤਾਂ ਉੱਥੇ ਜਿਹੜਾ ਬਗਲਮ ਬੜੀ ਖੜੋਤੀ ਆ ਬਾਈ ਡਾਕਟਰ ਕਹਿ ਰਿਹਾ ਚਲੋ ਆਪਾਂ ਰਿਪੋਰਟ ਤੋਂ ਇੱਥੋਂ ਕਰਾ ਲਿਆ ਤੇ ਛਾਤੀ ਦੀ ਜਿਹੜਾ ਸੁਬੋ ਨਾਲੇ ਡਾਕਟਰ ਕਹਿ ਰਹੇ ਸੀਗੇ ਜਿਹਨਾਂ ਸਾਈਵਾਲ ਜ਼ਰੂਰ ਲੈ ਕੇ ਜਾਣਾ ਅੰਦਰ ਚੈੱਕਅਪ ਗੱਲ ਕਰਦੀ ਪਈ ਵੀ ਉਹਨੇ ਕਿਹਾ ਮੈਂ ਵੀ ਤੁਸੀਂ ਕਹੋ ਨਾ ਅਸੀਂ ਵੀ ਨਾਲ ਤੁਹਾਡੇ ਜਿਹਨਾਂ ਵਾ ਚਲੇ ਸਾਂ ਹਾਂ ਡਾਕਟਰ ਨੇ ਕਿਹਾ ਮੈਂ ਵੀ ਨਾਲ ਚਲੇ ਜਾਵਾਂਗਾ ਡਾਕਟਰ ਹੈਗਾ ਬਹੁਤ ਜ਼ਿਆਦਾ ਜਿਹਨਾਂ ਅੱਛਾ ਹੈਗਾ ਲੇਕਿਨ ਮੈਂ ਉਹਨੂੰ ਕਿਹਾ ਹੈਗਾ ਵੀ ਕੋਈ ਮਸਲਾ ਨਹੀਂ ਹੈਗਾ ਕਿਉਂਕਿ ਅੱਗੇ ਉਹਨੇ ਕੰਮੀ ਨੂੰ ਲੈ ਕੇ ਜਾਂਦੇ ਰਿਹਾ ਸੱਗੇ ਜ਼ੇਬ ਅਲੀ ਨੂੰ ਇੱਕ ਦੋ ਵਾਰੀ ਉਹਦੇ ਕੋਲ ਦਿਖਾਇਆ ਹੈਗਾ ਅਬੂ ਸੁਫੀਆਨ ਹੈਗਾ ਡਾਕਟਰ ਜਿਹਨਾਂ ਸਾਈਵਾਲ ਵਿੱਚ ਤੇ ਉਹ ਸਮੂਹ ਲੋ ਹੈ ਹੀ ਛਾਤੀ ਦਾ ਪੁਰਾਣੇ ਬੁਖਾਰ ਦਾ ਸੁਬੋ ਮੀ ਜੀ ਆਪਾਂ ਫਸਟ ਟਾਈਮ ਚਲੇ ਜਾਵਾਂਗੇ ਫਿਰ ਜੇ ਨਾ ਦੂਸਰਾ ਨੰਬਰ ਜਲਦੀ ਲੱਗ ਜਾਵੇ ਤਾਂ ਸਮੂਹ ਲੋ ਜਿਹੜਾ ਬੁਖਾਰ ਜਿਸ ਤਰ੍ਹਾਂ ਅਸੀਂ ਮੁਰਖਾ ਵੀ ਕਹਿ ਦਿੰਦੇ ਆ ਟਾਈਫਾਇਡ ਹੀ ਕਹਿ ਦਿੰਦੇ ਇਸੇ ਤਰ੍ਹਾਂ ਉਹ ਵਾਲਾ ਇਹ ਸਮੂਹ ਲੋ ਹੋਇਆ ਖੋਤਾ ਤੇ ਮਜ਼ੀਦ ਰਿਪੋਰਟ ਦੇ ਵਿੱਚ ਫਿਰ ਵੀ ਜੋ ਹੋਇਆ ਇਨਸ਼ਾਅੱਲਾ ਦੇ ਬਣ ਵੀ ਇਹਨੂੰ ਸ਼ੇਅਰ ਕਰਾਂਗੇ ਤੇ ਕਮਜ਼ੋਰੀ ਇੰਨੀ ਕੁ ਦੱਸ ਰਹੇ ਨੇ ਵੀ ਪਤਾ ਨਹੀਂ ਉਹ ਆਉਂਦੇ ਨੇ ਦੇ ਖੂਨ ਹੈ ਹੀ ਕੋਈ ਨਾ ਨਾ ਹੁਣ ਤਾਂ ਦੀ ਪਾਰੂ ਖੂਨ ਦੀ ਰਿਪੋਰਟ ਜਿਹੜੀ ਉਹ ਉਹ ਵਾਲੀ ਤਾਂ ਦੀ ਪਾਰੂ ਕਰਾਈ ਹੈਗੀ ਆ ਵੀ ਉਹਦੇ ਪਤਾ ਚੱਲ ਸੀ ਵੀ ਇਹਦੀ ਜਿਹੜੀ ਐਚ ਪੀ ਕਿੰਨੀ ਹੈਗੀ ਆ ਬਹੁਤ ਜ਼ਿਆਦਾ ਘੱਟ ਆ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ ਉਹ ਫਿਰ ਇਨਸ਼ਾਅੱਲਾ ਜਦੋਂ ਜਿਹੜਾ ਬਾਈ ਡਾਕਟਰ ਕੋਲ ਜਾਵਾਂਗੇ ਉਹਨੂੰ ਜਿਹੜਾ ਦਿਖਾਵਾਂਗੇ ਉਹਨੂੰ ਜਿਹੜਾ ਸਮਝ ਜਾਵੇਗੀ ਵੀ ਇਹਨੂੰ ਜਿਹੜਾ ਕੀ ਦਵਾਈ ਦੇ ਵੀ ਦਿੰਦੇ ਨੇ ਤਾਂ ਜਿਹੜਾ ਖੂਨ ਹੀ ਪੂਰਾ ਹੋਵੇ ਤਾਂ ਇਹਦਾ ਜਿਹੜਾ ਬੁਖਾਰ ਹੀ ਉਤਰ ਜਾਵੇ ਅਤੇ ਛਾਤੀ ਦਾ ਸਭ ਤੋਂ ਜ਼ਿਆਦਾ ਪਹਿਲਾਂ ਜਿਹੜਾ ਐਕਸਰੇ ਉਹ ਵਾਲਾ ਜਿਹੜਾ ਉੱਥੋਂ ਕਰਾਉਣਾ ਪੈਣਾ ਕਿਉਂਕਿ ਬਾਈ ਨੇ ਉਹਨੇ ਵੀ ਇਹੀ ਕਹਿਣਾ ਕਿਉਂਕਿ ਅੱਗੇ ਜਦੋਂ ਜ਼ੇਬ ਲਈ ਲੈ ਗਿਆ ਸੀ ਨਾ ਉਸ ਵਕਤ ਹੀ ਉਹਨੇ ਜਿਹੜਾ ਛਾਤੀ ਦਾ ਐਕਸਰੇ ਕਰਾਇਆ ਸੀ ਅਤੇ ਰਿਪੋਰਟ ਚਲੋ ਇਹ ਵਾਲੀ ਹੋਣੀ ਅੱਗੇ ਇਹਦੀ ਜਿਹੜਾ ਟੈਨਸ਼ਨ ਕੋਈ ਨਹੀਂ ਥੋੜ੍ਹਾ ਆ ਅਤੇ ਤਕਰੀਬਨ ਆਪਾਂ ਮੰਮਾ ਸੈਂਸ ਸੁਬਹਾ ਜਿਹੜਾ 8 ਵਜੇ ਆਪਾਂ ਉੱਥੇ ਜਿਹੜਾ ਪਹੁੰਚ ਜਾਣੀ ਕਿਉਂਕਿ 8 ਵਜੇ ਉਹ ਆਪਣੀ ਜਿਹੜਾ ਕਲੈਕਟਿੰਗ 'ਤੇ ਪਹੁੰਚ ਜਾਂਦਾ ਤੇ ਉੱਥੋਂ ਫਿਰ ਜਿਹੜਾ ਦਿਖਾਵਾਂਗੇ ਜੋ ਵੀ ਹੋਈ ਹਾਂ ਜਲਦੀ ਚਲੇ ਜਾਵਾਂਗੇ ਬਹਿਣ ਪਈ ਜਿਹੜਾ ਸ਼ੇਅਰ ਕਰਾਂਗੇ ਟੈਨਸ਼ਨ ਹੈਗੀ ਆ ਬਹੁਤ ਜ਼ਿਆਦਾ ਕਿਉਂਕਿ ਜ਼ੇਬ ਲਈ ਅੱਗੇ ਇੱਕ ਵਾਰੀ ਐਵੇਂ ਜਿਹੜਾ ਛੋਟਾ ਹੁੰਦਾ ਬਿਮਾਰ ਹੋ ਗਿਆ ਸੀ ਇੱਕਾਦਮ ਹੀ ਤੇ ਲੇਕਿਨ ਬਾਅਦ ਵਿੱਚ ਕਾਫੀ ਜਿੰਨਾ ਸਾਲ ਸਮਝ ਲਓ ਠੀਕ ਰਹਿ ਤੁਹਾਨੂੰ ਜਿੰਨਾ ਫਿਰ ਹੁਣ ਫਿਰ ਉਵੇਂ ਹੋ ਗਿਆ ਕਿਉਂਕਿ ਅਚਾਨਕ ਐਵੇਂ ਇੱਕਾਦਮ ਐਵੇਂ ਇਹਨੂੰ ਜਿਹੜਾ ਪਤਾ ਨਹੀਂ ਠੰਡ ਲੱਗੀ ਆ ਇੱਕਾਦਮ ਕਿ ਕੀ ਮਸਲਾ ਬਣਿਆ ਹੈ ਕੀ ਨਹੀਂ ਕੋਈ ਜਿਹੜਾ ਸਮਝ ਨਹੀਂ ਲੱਗ ਰਹੀ ਬਾਕੀ ਅੱਲਾਹ ਪਾਕ ਖੈਰ ਕਰੇ ਤੁਸੀਂ ਸਾਰੇ ਬਹਿਣ ਦੀ ਦੁਆ ਕਰਨੀ ਆ ਜ਼ੇਬ ਅਲ ਜਿਹੜਾ ਜਲਦੀ ਜਲਦੀ ਜਿਹੜਾ ਠੀਕ ਠਾਕ ਤੰਦਰੁਸਤ ਹੋ ਜਾਵੇ ਜਿਸ ਤਰ੍ਹਾਂ ਮੰਮਾ ਸੈਨ ਜਿਹੜਾ ਸਮੂਹ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਠੀਕ ਠਾਕ ਹੋ ਗਿਆ ਸਾਰੇ ਬਹਿਣ ਭਾਈ ਦੁਆਵਾਂ ਨਾਲ ਜ਼ੇਬ ਅਲੀ ਜਿਹੜਾ ਠੀਕ ਠਾਕ ਹੋ ਜਾਵੇ ਤੇ ਸੁਬਾ ਇਨਸ਼ਾਅੱਲਾ ਅੱਲਾਹ ਪਾਕ ਖੈਰ ਸੁੱਖ ਦਾ ਜਿਹੜਾ ਦਿਨ ਚੜਾਵੇ ਤੇ ਇਨਸ਼ਾਅੱਲਾ ਫਾਸਟ ਟਾਈਮ ਜਿਹੜਾ ਜ਼ੇਬ ਅਲੀ ਜਿਹੜਾ ਲੈ ਕੇ ਜਿਹੜਾ ਚੱਲਾਂਗੇ ਸਮੂਹ ਲੋ ਅੱਜ ਤਾਂ ਸਾਰਾ ਦਿਨ ਜਿਹੜਾ ਮੋਟਰਸਾਈਕਲ ਤੇ ਮੇਰੀਆਂ ਆਹ ਦੀ ਜਿਹੜਾ ਹੱਡੀਆਂ ਹੀ ਹੋਣ ਜਿਹੜਾ ਹੀ ਤੇ ਜਿਹੜਾ ਥੋੜ੍ਹੀ ਦੇਰ ਤੀਕਰ ਜਿਹੜਾ ਗੋਲੀਆਂ ਲੈਂਦੀਆਂ ਲੈ ਕੇ ਫਿਰ ਜਿਹੜਾ ਰਜਾਈ 'ਚ ਮੈਂ ਆ ਕੇ ਚੱਲ ਜਿਹੜਾ ਬੱਚੀਆਂ ਨੂੰ ਕਹਿੰਦੀ ਕੋਈ ਆਟਾ ਉੱਤੇ ਜਿਹੜਾ ਗੁੰਨ ਲੈਂਦੀਆਂ ਨੇ ਫਿਰ ਨਾਲ ਜਿਹੜਾ ਰੋਟੀਆਂ ਉਹ ਵਾਲੀ ਹਾਂਜੀ ਅਤੇ ਸਵੇਰਾ ਜਿਹੜਾ ਇੱਥੇ ਕਿਚਨ ਦੇ ਅੰਦਰ ਜਿਹੜਾ ਬਹਿ ਕੇ ਆਟਾ ਜਿਹੜਾ ਗੁੰਨ ਰਹੀ ਹੈ ਆਟਾ ਗੁੰਨ ਲੈਂਦੀਆਂ ਫਿਰ ਕੋਈ ਚੀਜ਼ ਜਿਹੜਾ ਨਾਲ ਬਣਾ ਲਵਾਂਗੇ ਅੰਡੇ ਬਣਾਉਣੇ ਨੇ ਹਾਂਜੀ ਅੰਡੇ ਕਹਿ ਰਹੇ ਹਨ ਅੱਗੇ ਜਿਹੜਾ ਅੰਡੇ ਖੇਸੀ 'ਚ ਬਣਾਉਣੇ ਚਲੋ ਉਹ ਹੀ ਬਣਾ ਲਵਿਆ ਕਿਉਂਕਿ ਸ਼ਾਮ ਦੇ ਟਾਈਮ ਅੱਗੇ ਹੀ ਜਿਹੜਾ ਚਾਹੇ ਜਾਂ ਅੰਡੇ ਨਾਲ ਜਿਹੜਾ ਬਣਾ ਲੈਂਦੇ ਨੇ ਜਾਂ ਜਿਹੜਾ ਕੋਈ ਪਿਆਜ਼ ਪੂਜ ਜਿਹੜਾ ਮਰਚ ਬਣਾ ਕੇ ਤੁੰਦੇ ਨੇ ਜਿਹੜਾ ਰੋਟੀ ਖਾ ਲੈਂਦੇ ਨੇ ਚਾਹੇ ਜਿਹੜਾ ਜ਼ਿਆਦਾਤਰ ਜਿਹੜਾ ਬਣਾਉਂਦੇ ਹਾਂ ਸਰਦੀ ਦੀ ਵਜ੍ਹਾ ਨਾਲ ਕਿਉਂਕਿ ਬੱਚਿਆਂ ਨੂੰ ਜਿਹੜਾ ਸ਼ਾਮ ਜਿਹੜਾ ਪਿਆਲਾ ਪਿਆਲਾ ਜਿਹੜਾ ਚਾਹ ਦਿੱਤਾ ਫਿਰ ਸਮੂਹ ਨੂੰ ਠੰਡ ਨਹੀਂ ਲੱਗਦੀ ਇੰਨੀ ਸਮੂਹ ਲੋ ਜਿਹੜਾ ਹਿਫਾਜ਼ਤ ਕਰਨ ਦੇ ਬਾਵਜੂਦ ਜਿਹੜਾ ਜ਼ੇਬ ਅਲੀ ਜਿਹੜਾ ਸਰਦੀ ਲੱਗੀ ਆ ਸਮਾਂ ਜੀ ਕੋਈ ਨਹੀਂ ਲੱਗਦੀ ਪਈ ਉਹਨੂੰ ਜਿਹੜਾ ਠੰਡ ਕਿਸ ਤਰ੍ਹਾਂ ਲੱਗੀ ਹੈਗੀ ਆ ਅਤੇ ਇਹ ਛੋਟਾ ਜਿਹਾ ਵਿਲਾਗ ਕਰਨੀ ਇੱਥੇ ਖਤਮ ਆਹਦੇ ਬਿਣ ਬਿਕ ਲੈਣੀ ਜਦ ਢੇਰ ਸਾਰੀਆਂ ਦੋਵਾਂ 'ਚ ਆਪਣਾ ਹੀ ਖਿਆਲ ਸਿੱਟਣ ਨੂੰ ਯਾਦ ਰੱਖਣਾ ਲਾਫੇ ਸਲਾ ਨਿਗੇਬਾਨ।